की करे हुण जट, हाला देख लो डोडी पै गई, बुरा हाल, झड़ घटूगा, वधदी हो जा रही है, ਨਿਹਰਾ ਨੁਕਸਾਨ ਹੋ ਰਿਹਾ। ਤੇ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਤੇ ਦਿਖਾਉਂਦੇ ਹਾਂ ਤੁਹਾਨੂੰ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਿੰਦ ਰੱਖ ਅਸੀਂ ਮੱਥਾ ਟੇਕਿਆ ਤੇ ਹੁਣ ਲੜਾਈ ਹੋ ਰਹੀ ਹੈ ਵੀ ਕਿਆ ਬਣਾਈਏ ਘਰ ਦੇ ਵਿੱਚ। ਪਰੌਂਠੇ ਬਣਾਈਏ, ਰਾਤ ਦਾਲ ਬਣਾਈ ਤੀ ਮੂੰਗੀ ਮਸਰੀ ਦੀ, ਉਹ ਤਾਂ ਹੋ ਗਈ ਖਤਮ, ਬੜੀ ਸਵਾਦ ਬਣੀ, ਮੈਂ ਤਿੰਨ ਵਾਟੀਆਂ ਖਾ ਗਿਆ, ਨਹੀਂ ਉਹਦੇ ਨਾਲ ਸਾਰਨਾ ਤਾਂ। ਫਿਰ ਮੈਂ ਸੋਚਦਾ ਵੀ ਜਾਂ ਆਲੂ ਵਾਲੇ ਪਰੌਂਠਿਆਂ ਨਾਲੋਂ ਜੇ ਪਨੀਰ ਵਾਲੇ ਪਰੌਂਠੇ ਬਣਾਏ ਜਾਣ ਨਾਲ ਦਹੀਂ, एक दिमाग थोड़ा आइडिया हो पनीर वाले परौंठे। मैं एक दिन बनाए थे एक बंदे ने, उदा ट्राई ला के देखा नहीं, अज एक उन्होंने तीन आए कहते उस पा गया तीन लहर वाला परौंठा दे दिख दिखाऊंगा तुम्हें वीडियो में। तो पहला लेंदे पनीर, हाँ मैं जाके ले जाके ले न्याण जमे जाने समझना जेड़े मां बापा ने अपने बच्चे बाहरले कंट्रियां भेजने उन्होंने थोड़ा बहुत चुल्हे चौके का काम सिखा दे करो, रोटियां बनाने सिखा दे करो, दो तीन सब्जियां बनाने सिखा दे करो। महकमें सिखाई कई चीज़ा, मैं मेरी माँ को कहना माड़ा मोटा इन चीज़ा सिखा दे कर। मैं जिन्हें बाहर जाना हो फिर उत्थे जाकर मेहनत ना करना भी कि हथे जलाई जाए, इतें तो सिखाओ सारी चीज़ा, कोई ना कोई अपने बच्चों स्केल जरूर सिखा के भेजो किसी कंट्री जाना कोई ना कोई। हूँ असं बना लगे प्याज तो पनीर में पा के परौने, उधर दूजी आ पी है एन पतला पतला जहा कर ली। सारा टब्बर लगे परौंठे बना, कल कल जिम्मेदारी लाई थी अपनी अपनी, कोई बंदा कुछ लिया रहा, कोई बंदा कुछ लिया रहा। अज ना मैं एक नवे स्टाइल ना परौंठा बना दिखाऊंगा थोड़ा, मैं किहड़े तरीके नाल पेड़ा लत्ता गोल गोल करे इदा सोच रहे गोल गोल कि क्या चक्कर है, गोल गोल कर लेना इदा लंबा लंबा जहा पेड़ा कर लिया। फिर आखो इतने तो ना जिदा आए बना फिर ये आह इधर ये गब्बे है भी इदा बन जाए थोड़ा कहना पा, थोड़ा आटा ला लो बिच, आटा थोड़ा जहा ठंडा है मेरा, तीन रोटी जो तीन तीन तरह के पेड़े जो बन जाए ठीक है, इदा देखो आ हो गया भी तीन तरह के बन जाए ये। एक दे विच पाया पा माल माल पा के ढकता है ठीक है जी, ये उपर पाया ये ढकता बता दे छोटा थोड़ा जा लो। लो जी बन के तैयार है, जरूर ट्राई लायो तीन लहर वाला परौंठा। लो जी जीरिया तैयार है बढ़न वास्ते, साढ़े पिंड काफ़ी वड भी दत्तियां हैं, तो राजू भाई ने बढ़ ली इधर साढ़े तो इन दी पक्की खड़ी है। फिर किधर किस दिन कला आऊगा कट्ठी बढ़ के जाऊगा सारे दिन, फिर इधर आऊगा जो कल सर जी करता फोन मैं बढ़ा दे कहना फिर दो तीन दिन मंडे च बैठना पैना अपन, मैं कहा मौसम का नहीं कुछ पता है फिर देखो हूँ कला किदन बढ़ता फिर साड़ी इन्होंने दिनों चाहे कल की पुछ बज जाती हरेक पास ही तो धड़ा तड़ फोन आते साढ़े आ जा भाई उधर आ जा। वैसे जीरी का सीजन लंबा चलता होंगे
महीना डेढ़ क महीना कढ़े दिंदा मेरे हिसाब दे नाल तां। बाकी नेत्र बाई उन्हां दी तां काफ़ी हरी पई हले आ, बस रब तू डर लगता कि मौसम ना खराब हो जाए, बाकी तो खैर ही है। बाकी देखते हैं फिर मंडी जावांगे, एक पैन चलूगी, वीडियो बनावांगे सारियाँ। अमना भी आया है उधर, लंघ गया वो खड़ा उधर, वो देखता बिच पड़ पड़ के क्या कुछ है। डोडी पैगी हल्दी रोग, हल्दी रोग ਬਈ ਵਾਧੀ ਜਾਣੀ ਇਹ ਮੇਰੇ ਉੱਧਰ ਬਹੁਤ ਪੈ ਗਏ, ਦੂਜੇ ਖੇਤਾਂ 'ਚ ਦਿਖਾਉਂਦਾ ਮੈਂ, ਦਰਸ਼ਕਾਲ ਬਹੁਤ ਪਈ ਹੋਈ ਹੈ। ਪੱਥਰ ਜੇ ਵਿੱਚ ਨੂੰ ਬੰਦਾ ਲੱਗ ਜਾਵੇ ਕੱਪੜੇ ਖਰਾਬ, ਕੱਪੜੇ ਖਰਾਬ। ਇਹ ਪੱਕਣੀ ਹੋਣੀ ਹੈਗੀ, ਹਲੇ 15 ਦਿਨ ਤੱਕ ਪੱਕਣੀ ਹੈ। ਹਾਂ ਲੇਟ ਆ ਦਾ ਪੰਗਾ ਵੀ ਹੈ, ਅੱਗੇ ਇੱਥੀਆਂ ਬੀਜੀਏ ਫਿਰ ਕਿਹਨੇ ਝਾੜ ਨਹੀਂ ਦਿੰਦੀਆਂ, ਕਰੇ ਤਾਂ ਕਰੇ ਗਿਆ ਬੰਦਾ। ਉਹ ਚੱਲ ਦੇਖੋ ਦੇਖੋ ਲਾ ਜੀ, ਸਾਡੀ ਗੌਂਡੀ ਦੀ ਜੀਰੀ ਆ, ਇੱਕ ਨੰਬਰ ਜੀਰੀ ਆ। ਹੁਣ ਪਤਾ ਨਹੀਂ ਕਿਹੜਾ ਬੀਜ, ਅਗਲੇ ਸਾਲ ਪੁੱਛੂਗੇ ਯਾਰ ਕਿਹੜਾ ਬੀਜ ਲਾਇਆ ਇਹਨਾਂ ਨੇ। ਇਹ ਸੁਥਰੀ ਹੈ ਬਾਈ, ਬਾਹਰ ਸੁਥਰੀ ਪਈ ਐਨ, ਸਾਫ਼ ਸੁਥਰੀ, ਚਾਰ ਹੈ। ਹਾਂ ਇੱਧਰ ਮੇਰੀ ਆ, ਇਹ ਡੋਡੀ ਨੇ ਘੇਰ ਲਈ, ਡੋਡੀ ਬਹੁਤ ਪੈ ਗਈ ਯਾਰ ਇਹਨੂੰ ਯਾਰ। ਹਲੇ ਵੀ ਇਹਨੇ 15-20 ਦਿਨ ਲੈਣੇ ਬਾਈ, ਵੱਧ ਰਹੀ ਹੈ, ਵੱਧ ਰਹੀ ਹੈ ਹਲੇ ਤਾਂ। ਇੱਦਾਂ ਦੀ ਹੋ ਜਾਣੀ ਜਿੱਦਾਂ ਆ ਯਾਰ, ਇੱਦਾਂ ਦੀ ਹੋ ਜਾਣੀ, ਉਹ ਲੱਗ ਰਹੀ ਹੈ ਵੀ ਮਾੜੀ ਲੱਗ ਰਹੀ ਨਾ ਜਿੱਦਾਂ। ਹਾਂ ਇਹਨੇ ਬਹੁਤ ਕੰਮ ਖਰਾਬ ਕਰਨਾ, ਇਹਦਾ ਮੋਟੀ ਬਹੁਤ ਪਈ ਵੀ ਬਾਈ ਡੋਡੀ, ਹੁਣ ਥੋੜ੍ਹੀ ਬਹੁਤ ਪੈਣੀ ਹੋ ਹੈ, ਇਹ ਵੱਧ ਰਹੀ ਹੈ, ਘਟਣੀ ਨਹੀਂ ਹੈਗੀ। ਉਹਦਾ ਇਲਾਜ ਤਾਂ ਹੁਣ ਜਿਹੜਾ ਸਪਰੇਅ ਹੋਣੀ ਹੈ, ਥੋੜ੍ਹੀ ਬਹੁਤ ਇੰਨੀ ਸਪਰੇਅ ਨਹੀਂ ਹੋਣੀ ਨਹੀਂ ਹੁਣ ਤਾਂ ਕਰੂਗੇ ਯਾਰ। ਮੈਂ ਦੇਖਿਆ, ਮੈਂ ਹੁਣ ਦੇਖਿਆ ਉੱਥੇ ਜੇ ਸਟੇਅ ਕਰ ਗਈ ਯਾਰ ਇਹ। ਹਾਂ ਕਿਆ ਕਰੂਗਾ ਜੀ ਯਾਰ, ਜੀਰੀ ਤਾਂ ਵੈਸੇ ਠੀਕ ਹੈ, ਚੱਲਣੀ ਨਾ ਜਿਹਨੇ ਚਲਾਉਣੀ ਇਹਨੇ ਰਾਏ ਨਾ ਅੱਖਾਂ ਮੂਹਰੇ। ਅੱਛਾ ਜਾਂ ਸੁੱਕ ਕੇ ਚੱਲੂਗੀ, ਉੜਨੀ ਬਹੁਤ ਹੈ। ਹਾਂ ਰੱਖਣੀ ਵੀ ਦੁਪਹਿਰ ਨੂੰ ਪੈਣੀ ਬਾਈ, ਵਿੱਚ ਵਿੱਚ ਛਿੱਟਾ ਵੀ ਸੁੱਕ ਗਿਆ ਦੇਖ। ਆ ਵੀ ਪਈ, ਵੈਸੇ ਮੈਂ ਉਹ ਤਾਂ ਕਰਤੀ ਤੀ ਮੈਂ, ਹੁਣ ਪਾਣੀ ਮੈਂ ਗੁੱਬ ਦੀ ਸੁੰਡੀ ਆ, ਹਾਂ ਇਹ ਗੁੱਬ ਦੀ ਸੁੰਡੀ ਪਈ ਹੋਈ ਹੈ, ਜੜੇ ਵੜਤੀ ਆ, ਜੜੇ ਵੜਤੀ ਆ ਦੇਖੋ ਵਿੱਚ ਤਾਂ ਨਾ ਇੱਧਰ। ਹਾਂ ਡੋਡੀ ਬਹੁਤ ਪੈ ਗਈ ਬਾਈ, ਜਾਗ ਉਹ ਚੱਲ ਇਹਨੂੰ, ਹੁਣ ਜਿੱਡੀ ਪੈ ਗਈ ਹੁਣ ਕਿਆ ਕਰੇ ਯਾਰ, ਹੁਣ ਜਿਹੜੀ ਸਾਡੀ ਕਿਸਮਤ ਉਹ ਰੱਬ ਨੇ ਸਾਨੂੰ ਦੇ ਦੇਣੀ। ਪਿਛਲੀ ਵਾਰ ਵਧੀਆ ਸੀ, ਪਿਛਲੀ ਵਾਰ ਮੇਰਾ ਲੋਟ ਲੱਗ ਗਿਆ ਤਾਂ, ਪਿਛਲੀ ਵਾਰ ਲੋਕਾਂ ਦੇ ਝਾੜ ਘੱਟ ਗਿਆ ਤਾਂ ਮੇਰਾ ਵਧੀਆ ਗਿਆ ਝਾੜ, ਜਾਂ ਲੋਕ ਸਾਰੇ ਕਹਿਣ 26-26 ਲਾਉਣੀ ਆ, 26-26 ਚੱਲੂ, ਚਾਰੇ ਪਾਸੇ 26-26 ਚੱਲੂ, ਲੋਟ ਆ ਗਿਆ। ਇਹ ਅਸਲ 'ਚ ਅਸਲ ਜੂਆ ਇਹਦਾ ਖੇਤੀ ਦਾ, ਜਿਹਨੂੰ ਕਹਿੰਦੇ ਅਸਲ ਜੂਆ, ਲੱਗੀ ਲੋਟ ਵੀ ਲਾ ਜਾਂਦਾ ਲੋਕਾਂ ਦੇ ਝਾੜ ਆ, 21-20 ਮੇਰਾ ਇੱਥੇ 27-28 ਤੱਕ ਚੱਲ ਗਿਆ ਤਾ ਝਾੜ, ਇੰਨਾ ਲੋਟ ਲੱਗਿਆ ਮੇਰਾ ਪਿਛਲੀ ਵਾਰ 26 ਦਾ। ਮੈਨੂੰ ਲੱਗਦਾ ਨਹੀਂ ਤਾ ਵੀ ਮੇਰਾ ਅਮਰੂਦ ਹੋ ਜਾਊਗਾ, ਫਿਰ ਦੁਬਾਰੇ ਉੱਠ ਖੜਿਆ ਇਹ, ਬਚ ਬਚਾਅ ਹੋ ਗਿਆ ਕਿਉਂਕਿ ਮੱਝਾਂ ਖਾ ਗਈ ਦੇ ਇਹਨੂੰ, ਇੱਕ ਨੇ ਤਾਂ ਉਹਦਾ ਅਮਰੂਦ ਲੱਗਿਆ ਪਿਆ। ਹਾਂ ਆਹ ਦੇਖੋ ਇਹਦੀ ਵੇਟ ਕਰਿਆ, ਕਦ ਪੱਕਦਾ ਕਦ ਇਹਨੂੰ ਖਾਊਂਗਾ ਫਿਰ। ਲਾਲ ਅਮਰੂਦ ਆ, ਲਾਲ ਅਮਰੂਦ ਬਾਸਮਤੀ ਮੇਰੇ ਜਿੱਡੀ ਜਿੱਡੀ ਹੋ ਗਈ ਆ। ਹਾਂ ਆਹ ਦੇਖੋ ਬਾਸ ਮੇਰੇ ਜਿੱਡੀ ਜਿੱਡੀ ਹੋ ਗਈ ਆ। ਚੱਲੀ ਹਾਂ ਘਰ ਨੂੰ, ਅੱਜ ਨਿੰਮੇ ਨੂੰ ਮਿਲਦੇ ਹਾਂ, ਬੜੇ ਦਿਨ ਹੋ ਗਏ ਨਿੰਮੇ ਨੂੰ ਮਿਸ ਕਰ ਰਿਹਾ। ਤੁਸੀਂ ਮਿਸ ਕਰ ਰਹੇ, ਕਿਹੜਾ ਕਿਹੜਾ ਬੰਦਾ ਮਿਸ ਕਰ ਰਿਹਾ ਨਿੰਮੇ ਨੂੰ। ਓ ਵੈਰੀ ਗੁੱਡ, ਅੱਜ ਟੀ ਵੀ ਵਾਲਾ ਰੂਮ ਸਾਫ਼ ਹੋ ਰਿਹਾ ਬਈ, ਸਾਡੇ ਘਰ ਤਾਂ ਚੱਲ ਰਹੀਆਂ ਸਫਾਈਆਂ। ਕਿੰਨਾ ਕੁ ਰਹਿ ਗਿਆ, ਕਿੰਨਾ ਕੁ ਹੋ ਗਿਆ? ਅੱਛਾ ਮੈਂ ਤਾਂ ਇਹ ਕਹਿੰਦਾ ਜਦੋਂ ਇੱਦਾਂ ਘਰ ਦੇ ਵਿੱਚ ਸਫਾਈ ਹੁੰਦੀਆਂ ਹੁੰਦੀਆਂ, ਕੋਸ਼ਿਸ਼ ਕਰੋ ਆਪ ਥੋੜ੍ਹਾ ਜਿਹਾ ਨਾ ਚੁੱਲ੍ਹੇ ਵਾਲਾ ਕੰਮ ਆਪ ਸਾਂਭ ਲਿਆ ਕਰੋ। ਜਿੱਦਾਂ ਹੁਣ ਮੈਂ ਸਵੇਰੇ ਚੁੱਲ੍ਹੇ ਪਰੌਂਠੇ ਮੈਂ ਬਣਾਏ, ਕੱਲ੍ਹ ਦੁਪਹਿਰ ਨੂੰ ਰੋਟੀ ਮੈਂ ਬਣਾਈ, ਬਣਾਈ ਨਹੀਂ ਤਾਂ ਖਾਧੇ ਨਹੀਂ ਸਾਗ ਦੇ ਨਾਲ, ਦੇਖ ਕਹਿੰਦਾ ਇੱਥੇ ਰਹਿ, ਝੂਠ ਤਾਂ ਨਹੀਂ ਹੈਗਾ ਇਹ, ਸੱਚੀ ਗੱਲ, ਸੱਚੀ ਗੱਲ। ਕੋਸ਼ਿਸ਼ ਕਰੋ, ਚਲੋ ਥੋੜ੍ਹੀ ਹੈਲਪ ਹੋ ਜਾਂਦੀ ਆ ਵੀ, ਉਹ ਵੀ ਥੱਕੇ ਹੁਣ ਜਿੱਦਾਂ ਸਵੇਰ ਦੇ ਲੱਗੇ ਹੁਣ। ਮੈਂ ਤਾਂ ਕਿਹਾ ਵੀ 2-3 ਵਜੇ ਮੈਚ ਆਉਣਾ, ਜਦ ਤੱਕ ਥੋੜ੍ਹੀ ਨਾ ਸਫਾਈ ਕਰ ਦਿਉ, ਉਸ ਤੋਂ ਬਾਅਦ ਫਿਰ ਮੈਚ ਦੇਖਦੇ ਸਾਰੇ ਬੰਦੇ ਬੈਠ ਕੇ, ਦੁਪਹਿਰ ਨੂੰ ਦੇਖਦੇ ਕੋਈ ਹਲਕਾ ਜਿਹਾ ਬਣਾਵਾਂਗੇ ਫਿਰ। ਉਹ ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ, ਜਦੋਂ ਸਫਾਈ ਚੱਲਦੀ ਸੀ ਨਾ ਬਾਹਰ ਆ, ਜਿਹੜੇ ਕੂੜੇ ਵਾਲੇ ਗੇੜੇ ਮਾਰਨ ਲੱਗ ਜਾਂਦੇ, ਪਰ ਇਸ ਵਾਰੀ ਗੇੜੇ ਮਾਰੇ ਨਹੀਂ ਕੂੜੇ ਵਾਲਿਆਂ ਨੇ ਨਾ, ਮੈਂ ਜਿਹੜੇ ਕੂੜੇ ਵਾਲੇ ਆਉਂਦੇ ਹੁੰਦੇ ਬਾਹਰ, ਲੋਹਾ ਲੈਣ ਵਾਲੇ ਦੂਜੇ, ਆਹ ਗੱਤਾ ਲੈਣ ਵਾਲੇ ਆਏ ਨਹੀਂ ਇਸ ਵਾਰੀ। ਹਾਂ ਉਹਨੇ ਤਾਂ ਗੇੜੇ ਜਿਹਾ, ਹੁਣ ਸਾਡੇ ਬਹੁਤ ਵਿੱਚ ਨਾ ਘਰ ਤੋਂ ਅੰਦਰ ਗੰਦ ਮੰਦ ਜਿਹੜਾ ਪੁਰਾਣੇ ਸਾਲ ਦਾ ਪਿਆ ਉਹ ਕੱਢਤਾ ਸਾਰਾ ਬਾਹਰ, ਨਹੀਂ ਬਾਹਰ ਡੇਢ ਸੜਕਾ ਦੇ ਕੂੜਾ ਕੁਛ ਛੋੜ, ਸਾਡੇ ਕਿੱਤਾ ਕੁੱਤਾ ਸੀ ਨਾ ਲੋਹਾ, ਸਾਨੂੰ ਦੇ ਦਿਓ ਲੈ ਲੈਂਦੇ ਅਸੀਂ।
ਦੱਸ ਅਸੀਂ ਮੋਟਰ ਦੀ ਸਫਾਈ ਕਰਤੀ ਮੈਂ ਤੇ ਨਿੰਮੇ ਨੂੰ ਇੱਧਰ ਜਗਦੀਪ ਤੇ ਦੂਜਾ ਮੁੰਡਾ ਹੁਣ ਨਾਂ ਨਹੀਂ ਮੈਨੂੰ ਪਤਾ ਇਹਦਾ ਵੀਰ ਦਾ ਚਲੋ ਵੀ ਆ ਜਾਓ ਹੁਣ ਤੁਹਾਨੂੰ ਫੀਲਿੰਗ ਆਇਆ ਕੋਈ ਜਿੱਦਾਂ ਮੀਂਹ ਪਿਆ ਹੁੰਦਾ ਇੱਥੇ ਠੰਡਾ ਕਰਤਾ ਆ ਜਾਓ ਬਹਿ ਜਾਓ ਸਾਡਾ ਜੋਮੈਟੋ ਆਰਡਰ ਆ ਗਿਆ ਇਹ ਤਾਂ ਬਾਈ ਕੋਲ ਹੋਰ ਕੋਲ ਆ ਗਿਆ ਵੀਰ ਤੁਹਾਨੂੰ ਦੇ ਕੇ ਗਿਆ ਸ਼ੁਕਰੀਆ ਵੀਰੇ ਤੇਰਾ ਬਹੁਤ ਬਹੁਤ ਤੇ ਜੋਮੈਟੋ ਵਾਲੀ ਵਰਦੀ ਪਾਈ ਹੋਈ ਨਹੀਂ ਹੈ ਹੈਂ ਲਓ ਵੀ ਮਿੱਤਰੋ ਕਿਹੜੇ ਕਿਹੜੇ ਬੰਦੇ ਨੂੰ ਭੁੱਖ ਲੱਗੀ ਆ ਉਹ ਰੋਟੀ ਖਾ ਸਕਦਾ ਹੱਥ ਖੜੇ ਕਰੋ ਮਤਲਬ ਲਾਡੀ ਭਾਜੀ ਵੀ ਆ ਗਏ ਨੇ ਬੜੇ ਟਾਈਮ ਬਾਅਦ ਆਏ ਨੇ ਦੇਖਿਆ 200 ਰਨ ਦਾ ਟਾਰਗੇਟ ਵੀ ਆਸਟ੍ਰੇਲੀਆ ਵਾਲਿਆਂ ਨੇ ਇੰਡੀਆ ਨੂੰ 200 ਰਨ ਦਾ ਟਾਰਗੇਟ ਦਿੱਤਾ ਤੇ ਦੇਖਦਾ ਰਿਹਾ ਪਹਿਲੀ ਵਿਕਟ ਗਿਰ ਦੂਜੀ ਵਿਕਟ ਗਿਰ ਤੀਜੀ ਵਿਕਟ ਤਿੰਨ ਆਊਟ ਹੋ ਗਏ ਦੋ ਰਨ ਤਿੰਨ ਆਊਟ ਪਰ ਹੁਣ ਥੋੜ੍ਹਾ ਜਿਹਾ ਮੈਚ ਦੀ ਉਹ ਸੰਭਾਲੀ ਆ ਵਿਰਾਟ ਕੋਹਲੀ ਅਤੇ ਕੇ ਆਰ ਰਾਹੁਲ ਨੇ ਜਿਹੜੇ ਬੰਦੇ ਕ੍ਰਿਕਟ ਦੇਖਦੇ ਉਹਨਾਂ ਨੂੰ ਪਤਾ ਇਹਦੇ ਬਾਰੇ ਜਿਹੜੇ ਨਹੀਂ ਦੇਖਦੇ ਉਹਨਾਂ ਤੋਂ ਉੱਪਰ ਦੀ ਗੱਲ ਲੰਘਦੀ ਹੋਣੀ ਹੈ ਚਲੋ ਕਈ ਵਾਰ ਕਹਿੰਦੇ ਨੇ ਵਾਈਫ ਨੇ ਤੁਹਾਨੂੰ ਨਾ ਜਿੱਤੇ ਦੇ ਕੁਝ ਮਿਲਣਾ ਨਾ ਕੁਝ ਹਾਰਦੇ ਮਿਲਣਾ ਚਲੋ ਮਿਲਣਾ ਸਾਨੂੰ ਕੁਝ ਨਹੀਂ ਇੱਕ ਨਾ ਟੀਮ ਦਾ ਦਿਲ 'ਤੇ ਹੁੰਦਾ ਨਹੀਂ ਵੀ ਸਾਡੀ ਟੀਮ ਜਿੱਤੇ ਦੂਜੀ ਟੀਮ ਹਾਰੇ ਇਹ ਹੋ ਜਾਂਦਾ ਅਤੇ ਅੱਜ ਭਾਜੀ ਨੇ ਘਰ ਦੀ ਬਹੁਤ ਸਫਾਈ ਕੀਤੀ ਮੈਨੂੰ ਤਾਂ ਕਹਿੰਦਾ ਤੂੰ ਸੌਂ ਗਿਆ ਤਾਂ ਗੱਡੀ ਧੋ ਮੈਂ ਤਾਂ ਹੁਣ ਜਦੋਂ ਬਾਹਰ ਨਿਕਲਿਆ ਦੇਖਿਆ ਬਾਕੀ ਬਾਈ ਬਹੁਤ ਕੰਮ ਕਰੇ ਕੰਮ ਦੇ ਫੱਕੇ ਹੜਾਤੇ ਅੱਜ ਨਾ ਮੈਂ ਕੰਮ ਦੇ ਫੱਕੇ ਹੜਾਤੇ ਤੁਸੀਂ ਅੱਜ ਹੁਣ ਰਸੋਈ ਰਹਿ ਗਈ ਇਕੱਲੇ ਰਸੋਈ ਰਹਿ ਗਈ ਹੁਣ ਇਕੱਲੇ ਰਸੋਈ ਤੋਂ ਉੱਪਰ ਆ ਗਿਆ ਬਟ ਠੀਕ ਹੈ ਫਿਰ ਬਿੱਲ ਕੋਈ ਨਾ ਤੁਸੀਂ ਹਾਰਨੇ ਬੜੋ ਕੰਮ ਫਿਰ ਤੁਹਾਡਾ ਇੱਕ ਗੇੜਾ ਮੈਂ ਘੁੰਮਾ ਕੇ ਲਿਆਵਾਂ ਰਿਲੈਕਸਿੰਗ ਵਾਲਾ ਤੁਹਾਨੂੰ ਘੁੰਮਾ ਕੇ ਲੈ ਕੇ ਆਉਂਦਾ ਫਿਰ ਕਿਧਰੇ ਜਿੱਥੇ ਮਰਜ਼ੀ ਲੈ ਕੇ ਜਾਵਾਂ ਭਾਵੇਂ ਮੋਟਰ ਕੋਲ ਘੁੰਮਾ ਗੇੜਾ ਲਵਾ ਕੇ ਆਵਾਂ ਘੁੰਮਾਉਣਾ ਤਾਂ ਘੁੰਮਣਾ ਹੀ ਆ ਬਸ ਭਾਵੇਂ ਪਿੰਡ ਨੂੰ ਗੇੜਾ ਦਵਾ ਦੇਵਾਂ ਗੱਡੀ ਲੈ ਕੇ ਇੱਧਰ ਬਿਠਾ ਕੇ ਭਾਵੇਂ ਗੇੜਾ ਇੱਕ ਗੇੜੇ ਤੋਂ ਆਉਣਾ ਠੀਕ ਨਹੀਂ ਵੀ ਘੁੰਮਾ ਕੇ ਆਏ ਆਏ ਨਹੀਂ ਪੁੱਛੇ ਕਿੱਥੇ ਹਾਂ ਜੀ ਘੁੰਮਣ ਜਾਣਾ ਬਸ ਲੈ ਕੇ ਆ ਬਣਾਇਆ ਫਿਰ ਹੁਣ ਹਾਂਜੀ ਆਲੂ ਪਕੌੜਾ ਮੱਕੀ ਦੀ ਰੋਟੀ ਆਲੂ ਪਕੌੜਾ ਮੱਕੀ ਦੀ ਰੋਟੀ ਖਾਈਏ ਫਿਰ ਅਜੇ ਟਾਈਮ ਨਹੀਂ ਹੈ ਭੁੱਖ ਚ ਨਹੀਂ ਹੈ ਪੈਂਤੀ ਰਨ ਬਣਾਤੇ ਬਸ ਰਹਿ ਗਿਆ 170 ਰਨ ਰਹਿ ਗਿਆ ਹੋਰ 80 ਤੱਕ ਬਣਾਤੇ ਇੰਨੇ ਤਾਂ ਪਿੱਛੇ ਰੂਣ ਫੂਣ ਜੀ ਬਣਾਏ ਦਿੰਦੇ ਥੋੜੇ ਬਹੁਤੇ ਰਨ ਫਿਰ ਨੀ ਜ਼ਿਆਦਾ ਹੁੰਦਾ ਹੈਗਾ ਸਾਫ਼ ਸੁਥਰਾ ਲੱਗਣ ਲੱਗ ਗਿਆ ਘਰ ਆ ਤਾਂ ਆਪੇ ਆਪ ਹੀ ਰਹਿੰਦੇ ਹਲੇ ਤਾਂ ਮੈਂ ਵੀਡੀਓ ਬਣਾਉਂਦਾ ਤਾ ਜਿਹਦੇ ਨਾਲ ਵੀਡੀਓ ਜਦੋਂ ਮੈਂ ਕੱਟੀ ਜਦੋਂ ਮੇਰੇ ਚਾਚੇ ਦਾ ਮੁੰਡੇ ਦਾ ਫੋਨ ਆ ਗਿਆ ਉਹ ਰਹਿੰਦਾ ਆਸਟ੍ਰੇਲੀਆ ਉਹ ਸਮਝ ਲੈ ਵੀ ਆਸਟ੍ਰੇਲੀਆ ਸਿਟੀਜ਼ਨਸ਼ਿਪ ਉੱਧਰ ਦੀ ਅਤੇ ਮੈਨੂੰ ਉਹਨੂੰ ਪਤਾ ਵੀ ਮੈਂ ਕ੍ਰਿਕਟ ਦਾ ਬਹੁਤ ਸ਼ੌਕੀਨ ਹੈ ਅਤੇ ਜਿਹਦੇ ਕਾਰਨ ਲੱਗ ਦੇਖਿਆ ਫਿਰ ਮੈਂ ਸਮਝ ਗਿਆ ਵੀ ਇਹਦੀ ਮਨਸ਼ਾ ਦਿਮਾਗ 'ਚ ਕਿਆ ਚੱਲਦੀ ਹੈ ਵੀ ਸਾਡੀ ਆਸਟ੍ਰੇਲੀਆ ਉੱਪਰ ਆ ਗਈ ਇੰਡੀਆ ਤੇਰੀ ਥੱਲੇ ਆ ਗਈ ਅਤੇ ਹੁਣ ਇੰਡੀਆ ਉੱਪਰ ਆ ਗਈ ਆਸਟ੍ਰੇਲੀਆ ਥੱਲੇ ਆ ਗਈ ਮੇਰਾ ਦਿਲ ਕਰਦਾ ਉਹਨੂੰ ਫੋਨ ਕਰਾਂ ਚੱਲ ਕੱਲ੍ਹ ਨੂੰ ਹੀ ਕਰੂੰਗਾ ਹੁਣ ਫੋਨ ਜਦੋਂ ਇੰਡੀਆ ਜਿੱਤ ਜੂਗੀ 100 ਰਨ ਰਹਿ ਗਏ ਬਣਾ ਦੇਣਾ ਵਿਰਾਟ ਕੋਹਲੀ ਅਤੇ ਕੇ ਆਰ ਰਾਹੁਲ ਖੜੇ ਆ ਅਤੇ ਬਣਾ ਦੇਣੇ ਰਨ ਅਤੇ ਹੁਣ ਆਪਾਂ ਵੀਡੀਓ ਬੰਦ ਕਰਦੇ ਹਾਂ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ